सत श्री अकाल जी। स्वागत है ਤੁਹਾਡਾ ਬਾਈਟੀ ਗੁਰਨਾਜ ਐਪ ਦੇ ਗੁਰਮੀਤ ਸਿੰਘ ਪੇਜ ਤੇ। ਅੱਜ ਦੋਸਤੋ ਤੁਹਾਨੂੰ ਵੀਡੀਓ ਜ਼ਰੂਰੀ ਦੱਸਣ ਲੱਗੇ ਆ। ਇਸ ਵੀਡੀਓ ਵਿੱਚ ਦੱਸਾਂਗੇ ਕਿ BS6 ਗੱਡੀ ਨੂੰ ਅੱਗ ਲੱਗਣ ਦੇ ਮੁੱਖ ਕਾਰਨ ਕੀ ਹਨ। ਤੁਹਾਨੂੰ 7 ਕਾਰਨ ਦੱਸਾਂਗੇ। 7 ਕਾਰਨ ਤੁਸੀਂ ਧਿਆਨ ਨਾਲ ਸੁਣੀ ਜਾਇਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੈਟਰੋਲ ਜਾਂ ਡੀਜ਼ਲ ਦੀ ਲੀਕੇਜ, ਫਿਊਲ इंजेक्टर, फ्यूल रिले, किसी कनैक्शन फ्यूल लीकेज ते हो रहा नेड़े कोई गर्म हिंसक वाली स्पार्क होवे जां लगन का खतरा बढ़ सकता है। 2 नंबर बैटरी वायरिंग, फ्यूज बॉक्स, स्टार्टर, अल्टरनेटर या किसी वायर की इंसेक्शन खराब होने नाल शॉर्टकट गर्म पैदा हो सकता है। तीसरा हाई पावर हॉर्न, म्यूजिक सिस्टम, LED एम्पलीफायर एक्सेसरी ਨੂੰ ਬਿਨਾਂ ਸਹੀ ਫਿਊਜ਼ ਅਤੇ ਵਾਇਰਿੰਗ ਦੇ ਲਗਾਉਣਾ ਖਤਰਨਾਕ ਹੋ ਸਕਦਾ ਹੈ। ਚੌਥਾ ਕਾਰਨ ਜੇ ਇੰਜਨ ਆਇਲ ਗਰਮ ਇੰਜਨ ਜਾਂ ਐਗਜ਼ੌਸਟ ਦੇ ਵਾਲੇ ਹਿੰਸੇ ਤੇ ਪੈ ਜਾਵੇ ਤਾਂ ਧੂਆਂ ਕਾਲਾ ਜਾਂ ਖਤਰਾ ਪੈ ਸਕਦਾ ਹੈ। ਇਸ ਲਈ ਇੰਜਨ ਵਾਇਰ ਵਿੱਚ ਲੀਕੇਜ ਤੇ ਨੁਕਸਾਨ ਨਜ਼ਰ ਆਉਣ ਨਾਲ ਇੰਜਨ ਨੂੰ ਇਗਨੋਰ ਨਾ ਕਰੋ। 5ਵਾਂ ਜੇ ਕੂਲੈਂਟ ਘੱਟ ਹੈ ਤਾਂ ਕੂਲਿੰਗ ਸਿਸਟਮ ਵਿੱਚ ਸਮੱਸਿਆ ਆ ਸਕਦੀ ਹੈ। ਰੇਡੀਏਟਰ ਫੈਨ ਕੰਮ ਨਹੀਂ ਕਰ ਰਿਹਾ ਜਾਂ ਇੰਜਨ ਵਿੱਚ ਕੋਈ ਫਾਲਟ ਟੈਂਪਰੇਚਰ ਵੱਧ ਸਕਦਾ ਹੈ। 6ਵਾਂ ਹਾਦਸੇ ਤੋਂ ਬਾਅਦ ਫਿਊਲ ਲਾਈਨ, ਵਾਇਰਿੰਗ, ਬੈਟਰੀ ਜਾਂ ਕਿਸੇ ਹੋਰ ਡੈਮੇਜ ਕਾਰਨ ਬਾਹਰੋਂ ਗੱਡੀ ਠੀਕ ਦਿਖਣ ਲੱਗ ਜਾਂਦੀ ਹੈ। ਉਸ ਦੇ ਬਾਵਜੂਦ ਅੰਦਰ ਤੋਂ ਡੈਮੇਜ ਹੋ ਸਕਦਾ ਹੈ। ਇਸ ਲਈ ਵੱਡੇ ਐਕਸੀਡੈਂਟ ਤੋਂ ਬਾਅਦ ਗੱਡੀ ਜ਼ਰੂਰ ਇੰਸਪੈਕਸ਼ਨ ਕਰਾਉਣਾ ਜ਼ਰੂਰ ਲਾਜ਼ਮੀ ਹੈ। ਛੋਟੀ ਵਾਇਰਿੰਗ ਪ੍ਰੋਬਲਮ, ਫਿਊਲ ਲੀਕੇਜ ਜਾਂ ਕੂਲਿੰਗ ਸਿਸਟਮ ਦੀ ਸਮੱਸਿਆ ਨੂੰ ਲੈ ਕੇ ਲੰਬੇ ਸਮੇਂ ਤੱਕ ਇਗਨੋਰ ਕੀਤਾ ਜਾਵੇ ਤਾਂ ਵੱਡੀ ਸਮੱਸਿਆ ਬਣ ਸਕਦੀ ਹੈ। ਜੇ ਗੱਡੀ ਨੂੰ ਅੱਗ ਲੱਗ ਜਾਵੇ ਤਾਂ ਉਸ ਕਾਰਨਾਂ ਤੋਂ ਕੀ ਕਰਨਾ ਹੈ ਬਚਣ ਲਈ। ਸਭ ਤੋਂ ਪਹਿਲਾਂ ਜ਼ਰੂਰੀ ਗੱਲ, ਜੇ ਚੱਲਦੀ ਗੱਡੀ ਵਿੱਚੋਂ ਧੂਆਂ ਸੜਨ ਦੀ ਬੂਥ ਜਾਂ ਨਜ਼ਰ ਆਵੇ ਤਾਂ ਪਹਿਲਾਂ ਗੱਡੀ ਵਿੱਚੋਂ ਸੁਰੱਖਿਅਤ ਜਗ੍ਹਾ ਰੋਕ ਕੇ ਖੜੀ ਕਰੋ। ਸਾਰੇ ਯਾਤਰੀਆਂ ਨੂੰ ਤੁਰੰਤ ਬਾਹਰ ਕੱਢ ਕੇ ਸਾਈਡ ਤੇ ਸੁਰੱਖਿਅਤ ਹੋਵੋ। ਜੇ ਅੱਗ ਵੱਧ ਰਹੀ ਹੈ ਤਾਂ ਜਾਂ ਘੱਟ ਹੈ ਜਾਂ ਵੱਧ ਹੈ, ਤੁਰੰਤ ਫਾਇਰ ਬ੍ਰਿਗੇਡ ਜਾਂ ਹੈਲਪਲਾਈਨ ਤੇ ਕਾਲ ਕਰੋ। ਗੱਡੀ ਦੇ ਲਵੇ ਜਾਣ ਦੀ ਛੇੜਛਾੜ ਕਰਨ ਦੀ ਕੋਈ ਜ਼ਰੂਰਤ ਕੋਈ ਇਹੋ ਜਿਹੀ ਲੋੜ ਨਹੀਂ। ਆਪਣੀ ਸੁਰੱਖਿਆ ਨੂੰ ਪਹਿਲ ਦਿਓ ਅਤੇ ਫਾਇਰ ਬ੍ਰਿਗੇਡ ਐਮਰਜੈਂਸੀ ਸਰਵਿਸ ਜ਼ਰੂਰ ਸੂਚਿਤ ਕਰੋ। ਸਭ ਤੋਂ ਜ਼ਰੂਰੀ ਸਰਦੀ ਗੱਡੀ ਵਿੱਚ ਲਵੇ ਨਾ ਜਾਇਓ। ਯਾਦ ਰੱਖੋ BS6 ਹੋਣਾ ਆਪਣੇ ਆਪ ਨੂੰ ਇਹ ਮਤਲਬ ਨਹੀਂ ਹੈ ਕਿ ਗੱਡੀ ਨੂੰ ਅੱਗ ਨਹੀਂ ਲੱਗ ਸਕਦੀ। ਮੇਨਟੇਨੈਂਸ, ਸਹੀ ਵਾਇਰਿੰਗ ਅਤੇ ਸਮੇਂ ਸਿਰ ਇੰਸਪੈਕਸ਼ਨ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਇਹ ਵੀਡੀਓ ਜਾਣਕਾਰੀ ਲਾਭਦਾਇਕ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ। ਕਮੈਂਟ ਵਿੱਚ ਦੱਸੋ ਤੁਸੀਂ ਅਗਲੀ ਵੀਡੀਓ ਕਿਸ ਤਰ੍ਹਾਂ ਦੀ ਬਣਵਾਉਣੀ ਚਾਹੁੰਦੇ ਹੋ। ਕਾਰ ਐਂਡ ਬਾਈਕ ਦੀ ਜੋ ਵੀ ਸਮੱਸਿਆ ਆਵੇ ਉਸ ਬਾਰੇ ਦੱਸੋ।